ਮੈਂ ਤਮਾਮ ਅਹਬਾਬ ਦਾ ਜੋ ਦੂਰ ਦਰਾਜ਼ ਤੋਂ ਇਸ ਦਾਵਤ 'ਤੇ ਪਹੁੰਚੇ ਹੋ ਉਹਨਾਂ ਸਭ ਦਾ ਸ਼ੁਕਰ ਅਦਾ ਕਰਨਾ, ਖਾਸ ਕਰਕੇ ਹਫਜ਼ਾਬਾਦ ਦੇ ਉਲਮਾ ਔਰ ਦੀਗਰ ਦਿਹਾਤਾਂ ਤੋਂ ਆਉਣ ਵਾਲੇ ਔਰ ਮੌਲਾਨਾ ਮਨਜ਼ੂਰ ਸਾਹਿਬ ਬੜੀ ਦੇਰ ਤੋਂ ਬਾਅਦ ਸਾਡੇ ਕੋਲ ਤਸ਼ਰੀਫ ਲਿਆਏ ਨੇ। ਇਹਨਾਂ ਹੀ ਇਸ ਜਲਸਿਆਂ ਦਾ ਇਖਤਤਾਮ ਕੀਤਾ ਸੀ, ਅੱਜ ਅਲਹਮਦੁਲਿਲਾ ਇਹਨਾਂ ਤੋਂ ਹੀ ਇਫਤਤਾ ਹੋਇਆ। ਇਹ ਖਤਮ ਨਬੂਵਤ ਕਾਨਫਰੰਸ ਅਸਾਂ ਰੱਖੀ ਸੀ, ਜਿਹਦੇ 'ਚ ਪੁਲਿਸ ਨੇ ਬਲਕਿ ਪੂਰੇ ਜ਼ਿਲ੍ਹੇ ਦੀ ਪੁਲਿਸ ਨੇ ਸਾਨੂੰ ਜਲਸਾ ਕਰਨ ਤੋਂ ਮਨ੍ਹਾ ਕੀਤਾ ਸੀ, ਸ਼ਾਇਦ ਮੌਲਾਨਾ ਨੂੰ ਯਾਦ ਹੋਏ। ਔਰ ਅਲਹਮਦੁਲਿਲਾ ਮੈਂ ਜਿਸ ਮਕਸਦ ਲਈ ਖੜ੍ਹਾ ਹੋਇਆ, ਅੱਜ ਮੈਨੂੰ ਉਹ ਲੋਕ ਨਜ਼ਰ ਨਹੀਂ ਆ ਰਹੇ ਜਿਨ੍ਹਾਂ ਲੋਕਾਂ ਨੇ ਇਸ ਮਸਜਿਦ ਦੀ ਬੁਨਿਆਦ ਰੱਖੀ ਸੀ। ਕਸਮ ਹੈ ਮੈਨੂੰ ਅੱਲਾ ਦੀ, ਮੈਨੂੰ ਅੱਜ ਵੀ ਉਹ ਯਾਦ ਹੈ ਜਦੋਂ ਇਸ ਮਸਜਿਦ ਦੀ ਬੁਨਿਆਦ ਕੱਢਦੇ ਪਏ ਸਾਂ, ਇੰਨੇ ਇੰਨੇ ਡੂੰਘੇ ਸਨ ਅਤੇ ਉਹਨਾਂ ਦੀਆਂ ਦਾੜੀਆਂ ਨੂੰ ਇਸ ਛੱਪੜ ਵਿੱਚੋਂ ਮਿੱਟੀ ਲੱਗੀ ਹੋਈ ਸੀ। ਮੀਆਂ ਜੀ ਮੁਹੰਮਦ ਅਸਲਮ ਮਹਿਰ, ਮਾਸਟਰ ਮੁਹੰਮਦ ਬਸ਼ੀਰ ਸਾਹਿਬ ਖੋਖਰ, ਸ਼ੇਖ ਮੁਹੰਮਦ ਤਫੈਲ ਸਾਹਿਬ, ਸੂਫੀ ਮੁਹੰਮਦ ਅਰਸ਼ਾਦ ਸਾਹਿਬ ਔਰ ਅਬਦੁਲ ਹਫੀਜ਼ ਰਹਿਮਾਨੀ, ਮੁਹੰਮਦ ਸ਼ਰੀਫ ਰਹਿਮਾਨੀ, ਮੁਹੰਮਦ ਸਰਫਰਾਜ਼ ਰਹਿਮਾਨੀ, ਮੁਹੰਮਦ ਅਰਸ਼ਦ ਰਹਿਮਾਨੀ, ਅਰਫਾਨ ਮਹਿਰ, ਉਹਨਾਂ ਵਿੱਚੋਂ ਇੱਕ ਬਜ਼ੁਰਗ ਸਾਡੇ ਕੋਲ ਮੌਜੂਦ ਨੇ ਚੌਧਰੀ ਮੁਹੰਮਦ ਅਕਰਮ ਸਾਹਿਬ। ਅੱਲਾਹ ਤਾਲਾ ਇਹਨਾਂ ਨੂੰ ਸਿਹਤ ਵਾਲੀ, ਈਮਾਨ ਵਾਲੀ ਲੰਬੀ ਜ਼ਿੰਦਗੀ ਅਤਾ ਫਰਮਾਏ। ਜਦੋਂ ਇਹ ਮਸਜਿਦ 'ਚ ਆਉਂਦੇ ਨੇ ਮੈਨੂੰ ਖੁਸ਼ੀ ਹੁੰਦੀ ਹੈ, ਔਰ ਮੈਂ ਪਹੁੰਚ ਕੇ ਇਹਨਾਂ ਨੂੰ ਮਿਲਣਾ ਇਸ ਵਾਸਤੇ ਕਿ ਮੈਨੂੰ ਇਹ ਉਹ ਸਾਰੇ ਉਹ ਜਿਹੜੇ ਮੈਨੂੰ ਇਸ ਜਗ੍ਹਾ 'ਤੇ ਖੜ੍ਹਾ ਕਰਨ ਵਾਲੇ ਸਨ ਨਾ, ਅੱਜ ਉਹਨਾਂ ਵਿੱਚੋਂ ਚੌਧਰੀ ਸਾਹਿਬ ਮੌਜੂਦ ਨੇ। ਅੱਲਾ ਇਹਨਾਂ ਨੂੰ ਸਿਹਤ ਤੰਦਰੁਸਤੀ ਦੇ, ਔਰ ਅੱਲਾ ਉਬਾਣੀਆ ਅਤੇ ਜਮਾਤ ਨੂੰ ਜਿਸ ਜਗ੍ਹਾ 'ਤੇ ਲੇਟੇ ਨੇ, ਅੱਲਾ ਉਹਨਾਂ ਨੂੰ ਕਰਵਟ ਜੰਨਤ ਉਲ ਫਰਦੋਸ ਚਾਲਾ ਮੁਕਾਮ ਅਤਾ ਫਰਮਾਏ। ਅੱਲਾ ਉਹਨਾਂ ਦੇ ਸਯਿਆਤ ਤੋਂ ਦਰਗੁਜ਼ਰ ਫਰਮਾਏ, ਹਸਨਾਤ ਨੂੰ ਅੱਲਾ ਕਬੂਲ ਫਰਮਾ ਕੇ ਆਪਣੀ ਜੰਨਤ ਉਲ ਫਰਦੋਸ ਚਾਲਾ ਮੁਕਾਮ ਦੇ। ਔਰ ਤਮਾਮ ਅਹਬਾਬ ਮੇਰੀ ਜਮਾਤ ਦੇ ਦੂਰੋਂ ਦਰਾਜ਼ ਤੋਂ, ਇਨਾਮ ਉਰਮਾਨ ਰਾਂਝਾ ਸਾਹਿਬ ਅਹਿਮਦਪੁਰ ਤੋਂ ਔਰ ਮਹਿਰਾਨ ਕਲੇਰ ਵਾਲਾ ਮਾਂਗਰ ਨੀਚਾ ਤੋਂ, ਖਤੀਬ ਉੱਥੇ ਨੇ, ਔਰ ਇਸ ਤੋਂ ਇਲਾਵਾ ਮੇਰੇ ਦੀਗਰ ਅਸ਼ਰਫ ਰਬਾਨੀ ਸਾਹਿਬ, ਇਹ ਵੀ ਮਾਸ਼ਾਅੱਲਾ ਪਿੰਡੀ ਪੱਟੀਆਂ ਤੋਂ, ਔਰ ਦੂਸਰੇ ਮੇਰੇ ਦੀਗਰ ਦੋਸਤੋ ਅਹਬਾਬ ਜਿਤਨੇ ਵੀ ਜਿਨ੍ਹਾਂ ਦੇ ਮੈਨੂੰ ਨਾਂ ਆਉਂਦੇ ਨੇ ਉਹ, ਔਰ ਜਿਨ੍ਹਾਂ ਦੇ ਨਹੀਂ, ਮੈਂ ਸਭ ਦਾ ਸ਼ੁਕਰ ਗੁਜ਼ਾਰ ਹਾਂ। ਮੱਕੀ ਸਾਹਿਬ ਇਹ ਮਾਸ਼ਾਅੱਲਾ ਅੱਲਾ ਦਾ ਵਲੀ, ਜਿੱਥੇ ਕਹੋ ਉੱਥੇ ਪਹੁੰਚ ਪੈਂਦਾ। ਅੱਲਾ ਇਸ ਮੇਰੇ ਵੀਰ ਨੂੰ ਇੱਜ਼ਤਾਂ ਵਾਲੀ, ਸ਼ਾਨ ਵਾਲੀ ਜ਼ਿੰਦਗੀ ਅਤਾ ਫਰਮਾਏ। ਔਰ ਮੈਂ ਸ਼ੇਖ ਦਾ ਬੜਾ ਮਸ਼ਕੂਰ ਹਾਂ, ਔਰ ਖਾਸ ਕਰਕੇ ਮੈਂ ਆਮਰ ਵਸੀਮ ਸੰਧੂ ਸਾਹਿਬ ਦਾ, ਇਹਨਾਂ ਦੀ ਚਾਚੀ ਕੱਲ੍ਹ ਫੋਤ ਹੋਏ ਨੇ, ਔਰ ਫਿਰ ਵੀ ਉਹ ਆਪਣੀ ਦੋਸਤ ਹਬਾਬ ਉਹਨਾਂ ਕੋਲ ਆ ਰਹੇ ਨੇ, ਅਤੇ ਫਿਰ ਵੀ ਉਹਨਾਂ ਨੇ ਆਪਣੇ ਉਸ ਵਕਤ 'ਚੋਂ, ਮਸਰੂਫੀਆਤ 'ਚੋਂ ਵਕਤ ਕੱਢ ਕੇ ਆਏ ਨੇ। ਅੱਲਾ ਸਾਡੀ ਉਸ ਭੈਣ ਨੂੰ ਆਪਣੀ ਜਵਾਰੇ ਰਹਿਮਤ 'ਤੇ ਜਗ੍ਹਾ ਤਾ ਫਰਮਾਏ। ਅੱਲਾ ਉਹਨਾਂ ਦੇ ਬੱਚਿਆਂ ਨੂੰ ਸਬਰੇ ਜਮੀਲ ਅਤਾ ਫਰਮਾਏ। ਅੱਲਾ ਜਿੰਨੇ ਵੀ ਮੇਰੀ ਇਸ ਬਸਤੀ ਦੇ ਲੋਕ ਫੌਤ ਹੋ ਗਏ ਨੇ, ਅੱਲਾ ਜਿੰਨੇ ਵੀ ਈਮਾਨ ਵਾਲੇ ਫੌਤ ਹੋ ਗਏ ਨੇ, ਅੱਲਾ ਉਹਨਾਂ ਸਾਰਿਆਂ ਦੀ ਮਗਫਰਤ ਫਰਮਾ ਦੇ। ਅੱਲਾ ਉਹਨਾਂ ਸਾਰਿਆਂ ਦਰਜਾਤ ਬੁਲੰਦ ਅਤਾ ਬੁਲੰਦ ਕਰ ਦੇ। ਅੱਜ ਮੇਰਾ ਯਕੀਨ ਹੈ ਮੇਰੀ ਉਹ ਜਮਾਤ ਦੇ ਬਾਨੀਆਤ, ਜਿਨ੍ਹਾਂ ਦੇ ਕਦੀ ਘਰਾਂ ਵਿੱਚ ਨਮਾਜ਼ਾਂ ਪੜ੍ਹਦੇ ਸਾਂ, ਕਦੀ ਜਿਨ੍ਹਾਂ ਦੇ ਘਰਾਂ ਵਿੱਚ ਜੁਮੇ ਪੜ੍ਹਦੇ ਸਾਂ, ਅੱਜ ਉਹ ਨਜ਼ਰ ਨਹੀਂ ਆ ਰਿਹਾ, ਲੇਕਿਨ ਮੈਨੂੰ ਉਹ ਯਕੀਨ ਜਾਣੋ ਉਸੇ ਤਰ੍ਹਾਂ ਹੀ ਨਜ਼ਰ ਆਉਂਦੇ ਨੇ ਜਦੋਂ ਮੈਂ ਹੁੰਦਾ, ਕਿ ਉਹਨਾਂ ਮੇਰੇ ਨਾਲ ਬੜਾ ਪਿਆਰ ਕੀਤਾ, ਇੱਕ ਮੇਰੇ ਵਰਗੇ ਨਿਕੰਮੇ ਜਿਹੇ ਬੰਦੇ ਨੂੰ ਫੜ ਕੇ ਅਤੇ ਇਸ ਮਸੱਲੇ 'ਤੇ ਖੜਿਆ ਕਰ ਦਿੱਤਾ। ਔਰ ਫਿਰ ਮੈਂ ਮਸ਼ਕੂਰ ਹਾਂ ਆਪਣੀ ਜਮਾਤ ਦੀ ਕਮੇਟੀ 'ਤੇ, ਮੇਅਰ ਮੁਹੰਮਦ ਅਸਾਨੁੱਲਾ ਔਰ ਮੇਅਰ ਮੁਹੰਮਦ ਅਜਾਜ਼, ਮਾਸਟਰ ਵਸੀਮ ਸ਼ਹਿਜ਼ਾਦ ਔਰ ਦੀਗਰ ਉਹਨਾਂ ਦੇ ਰੋਫਾਕਾ, ਮੇਰੀ ਜਮਾਤ ਦੇ ਅਹਬਾਬ ਮਾਸ਼ਾਅੱਲਾ ਬੜੀ ਹੀ ਮਿਹਨਤ ਕਰਦੇ ਨੇ। ਇਹ ਮੇਰੀ ਬਜ਼ੁਰਗ ਉਹ ਇੱਕ ਛੋਟਾ ਜਿਹਾ ਬਣਾ ਕੇ ਕੁਟੀਆ ਗਏ ਸਨ, ਇਹਦੀ ਜ਼ੀਬੋ ਜ਼ੀਨਤ ਕਰਨ ਵਾਲੇ ਮੇਰੀ ਜਮਾਤ ਦੇ ਉਹ ਤਿੰਨ ਮਿਹਨਤੀ ਆਦਮੀ ਨੇ, ਜਿਨ੍ਹਾਂ ਵਿੱਚੋਂ ਅਸਾਨੁੱਲਾ ਮਹਿਰ ਸਜਟ ਇਸ ਮਸਜਿਦ ਦਾ, ਔਰ ਮਹਿਰ ਏਜਾਜ਼ ਮੀਆਂ ਜੀ ਮੀਆਂ ਅਸਲਮ ਸਾਹਿਬ ਦਾ ਬੇਟਾ ਹੈ, ਔਰ ਵਸੀਮ ਸ਼ਹਿਜ਼ਾਦ ਮੁਹੰਮਦ ਸ਼ਰੀਫ ਰਹਿਮਾਨੀ ਮਰਹੂਮ ਦਾ ਸਾਹਿਬਜ਼ਾਦਾ ਹੈ। ਇਹਨਾਂ ਬੱਚਿਆਂ ਨੇ ਮਾਸ਼ਾਅੱਲਾ, ਮੇਰੇ ਭਾਈਆਂ ਨੇ ਬੜੀ ਮਿਹਨਤ ਕੀਤੀ ਹੈ, ਅੱਜ ਅਲਹਮਦੁਲਿਲਾ ਮਸਜਿਦ ਵੇਨਾ ਵਾਂ ਅਤੇ ਖੁਸ਼ ਹੋ ਜਾਣਾ। ਕਦੀ ਉਹ ਦਿਨ ਸਨ ਕਿ ਦੋ ਚਾਰ ਬੰਦੇ ਸਾਂ, ਅੱਜ ਅਲਹਮਦੁਲਿਲਾ ਜੁਮੇ ਵਾਲੇ ਦਿਨ ਰੌਣਕਾਂ ਰੱਬ ਨੇ ਲਾ ਦਿੱਤੀਆਂ ਨੇ, ਦੂਰ ਦਰਾਜ਼ ਤੋਂ ਮਾਸ਼ਾਅੱਲਾ ਲੋਕ ਇਸ ਅੱਲਾ ਦੇ ਘਰ ਨੂੰ ਜੁਮਾ ਪੜਨ ਵਾਸਤੇ ਆਉਂਦੇ ਨੇ। ਮੇਰੀ ਦੁਆ ਜੇ
ਅੱਲਾਹ ਸਭ ਦਾ ਉਹਨਾਂ ਕਬੂਲ ਫਰਮਾ ਕੇ ਕੱਲ੍ਹ ਕਿਆਮਤ ਵਾਲੇ ਦਿਨ ਨਜਾਤ ਦਾ ਜ਼ਰੀਆ ਬਣਾ ਦੇਈਂ। ਜਿਸ ਤਰ੍ਹਾਂ ਅੱਜ ਇਕੱਠੇ ਹਾਂ, ਇਸ ਤਰ੍ਹਾਂ ਅੱਲਾਹ ਆਪਣੀ ਜੰਨਤ ਵਿੱਚ ਇਕੱਠਿਆਂ ਕਰ ਦੇਈਂ। ਵਾ ਆਖਿਰ ਦਾਵਾਨਾ ਅਨਿਲ ਹਮਦੁਲਿਲਾਹੀ ਰੱਬਿਲ ਆਲਮੀਨ।